पढ़न लिखन तो बाद भी नौकरियां ना मिलन कारण नौजवान विदेशों का रुख कर रहे हैं, अपने चंगे भविष्य के लिए विदेशों का रुख कर रहे हैं, पर बहुत सारिया समस्यावान का उत्थे उन्होंने सामना करना पैंदा है। रहन सहन खाण पीन इतों तक कि जो इनवायरमेंट है उसका भी बहुत ज़्यादा फर्क इतों जाके उत्थे हुंदा, तां जिसके कारण आए दिन जिस तरह के विदेश तो खबर आउंदियां ने नौजवान दियां मौतां दियां, तां कई सारे कारण जुड़े हो सकते हैं उन्होंने मौतों के नाल। तो इस तरह की घटना गुरदासपुर दे विच भी वापरी सी, तां गुरदासपुर दा 25 साला नौजवान जो कि अपने चंगे भविख दे लई वधिया भविख दे लई जो यूके जांदा है तां उत्थे ਉਹ ਪੜ੍ਹਾਈ ਕਰਦਾ, ਅਜੇ 3 ਸਾਲ ਪਹਿਲਾਂ ਹੀ ਯੂਕੇ ਗਿਆ ਸੀ, ਪੜ੍ਹਾਈ ਕਰ ਰਿਹਾ ਸੀ ਅਤੇ ਨਾਲ ਦੇ ਨਾਲ ਪਾਰਟ ਟਾਈਮ ਕੰਮ ਵੀ ਕਰ ਰਿਹਾ ਸੀ, ਤਾਂ ਪਰ ਇਸ ਦੌਰਾਨ ਕੰਧ ਡਿੱਗਣ ਦੇ ਕਾਰਨ ਉਸਦੀ ਮੌਤ ਹੋ ਜਾਂਦੀ ਹੈ। ਔਰ ਜਿਸ ਤੋਂ ਬਾਅਦ ਇੱਕ ਪਰਿਵਾਰ ਨੂੰ ਵੱਡਾ ਸਦਮਾ ਲੱਗਦਾ ਹੈ, ਕਿਉਂਕਿ ਪਰਿਵਾਰ ਨੇ ਪਤਾ ਨਹੀਂ ਕਿੰਨੀਆਂ ਮੁਸ਼ਕਲਾਂ ਦੇ ਨਾਲ ਉਸਨੂੰ ਯੂਕੇ ਭੇਜਿਆ ਸੀ, ਬਹੁਤ ਸਾਰੀਆਂ ਆਸਾਂ ਉਮੀਦਾਂ ਵੀ ਸੀ ਮਾਪਿਆਂ ਦੀਆਂ ਉਸ ਤੋਂ, ਉਸਦੇ ਵਧੀਆ ਭਵਿੱਖ ਦੀਆਂ, ਤਾਂ ਉਹਨਾਂ ਨੂੰ ਇਹ ਮੰਦਭਾਗੀ ਖਬਰ ਮਿਲਦੀ ਹੈ। ਤਾਂ ਹੁਣ 37 ਦਿਨ ਬਾਅਦ ਉਸਦੀ ਜੋ ਅੰਤਿਮ ਦੇਹ ਹੈ ਉਹ ਪੰਜਾਬ ਪਹੁੰਚੀ ਹੈ ਅਤੇ ਉਸਦਾ ਸੰਸਕਾਰ ਜੋ ਗੁਰਦਾਸਪੁਰ ਦੇ ਵਿੱਚ ਕੀਤਾ ਗਿਆ। ਤਾਂ ਇਸ ਸਮੇਂ ਮਾਪੇ ਆ ਜੋ ਬੇਹੱਦ ਭਾਵੁਕ ਸੀ, ਹਰ ਇੱਕ ਅੱਖ ਨਮ ਸੀ, ਕਿਉਂਕਿ ਉਹਨਾਂ ਦਾ ਇੱਕ ਹੀ ਕਹਿਣਾ ਸੀ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਵੱਧ ਰਹੀ ਆ, ਜਿਸ ਕਰਕੇ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ। ਤਾਂ ਸਰਕਾਰਾਂ ਨੂੰ ਚਾਹੀਦਾ ਹੈ ਕਿ ਨੌਜਵਾਨਾਂ ਦੇ ਭਵਿੱਖ ਨੂੰ ਧਿਆਨ ਵਿੱਚ ਰੱਖਦਿਆਂ ਜੋ ਪੜ੍ਹੇ ਲਿਖੇ ਨੌਜਵਾਨ ਨੇ ਨੌਕਰੀਆਂ ਦੇ ਵਿੱਚ ਉਹਨਾਂ ਨੂੰ ਪਹਿਲ ਦਿੱਤੀ ਜਾਵੇ, ਤਾਂ ਜੋ ਕਿਸੇ ਦਾ ਵੀ ਪੁੱਤ ਉਹਨਾਂ ਤੋਂ ਦੂਰ ਨਾ ਹੋਵੇ, ਕਿਉਂਕਿ ਪਤਾ ਨਹੀਂ ਮਾਪਿਆਂ ਨੇ ਕਿੰਨੇ ਚਾਵਾਂ ਲਾਡਾਂ ਦੇ ਨਾਲ ਉਸਨੂੰ ਪਾਲਿਆ ਸੀ ਅਤੇ ਹੁਣ ਉਹਨਾਂ ਨੂੰ ਆਪਣੇ ਹੱਥੀਂ ਉਸਦਾ ਅੰਤਿਮ ਸੰਸਕਾਰ ਕਰਨਾ ਪਿਆ। ਭਾਵੁਕ ਤਸਵੀਰਾਂ ਨੇ ਦਿਖਾਉਂਦਿਆਂ ਮੇਰਾ ਨਾਮ ਮੋਹਨ ਲਾਲ। ਲੜਕਾ ਜਿਹੜਾ ਗਿਆ ਸੀ ਕਦੋਂ ਗਿਆ ਸੀ ਅਤੇ ਕੀ ਨਾਮ ਲੜਕੇ ਦਾ? ਬੇਟੇ ਮੇਰੇ ਦਾ ਨਾਂ ਹੈ ਕਰਮਨਜੀਤ ਸਿੰਘ। ਉਹ 15/9/2020 ਨੂੰ ਗਿਆ ਸੀਗਾ ਯੂਕੇ ਸਟੱਡੀ ਬੇਸ 'ਤੇ। ਸਾਨੂੰ 15 ਦਸੰਬਰ ਨੂੰ ਫੋਨ ਆਇਆ ਸੀਗਾ ਹਾਈ ਕਮਿਸ਼ਨ ਤੋਂ ਕਿ ਤੁਹਾਡੇ ਬੱਚੇ ਦੀ ਕਰਮਨਜੀਤ ਸਿੰਘ ਦੀ ਇੱਕ ਬਿਲਡਿੰਗ ਡਿੱਗਣ ਕਰਕੇ, ਰੂਫ ਜਿਹੜਾ ਉਹ ਡਿੱਗਣ ਕਰਕੇ ਥੱਲੇ ਆਉਣ ਕਰਕੇ ਸੱਟ ਲੱਗਣ ਨਾਲ ਉਹਦੀ ਜਿਹੜੀ ਆ ਮੌਤ ਹੋ ਗਈ। ਜਦੋਂ ਪਤਾ ਲੱਗਾ ਦੁੱਖਾਂ ਦਾ ਪਹਾੜ ਜਿਹੜਾ ਮੇਰੇ ਪਰਿਵਾਰ 'ਤੇ ਮੇਰੇ 'ਤੇ ਚੱਲ ਪਿਆ, ਕਿਉਂਕਿ ਇਹ ਘਟਨਾ ਹੀ ਇਹੋ ਜਿਹੀ ਜਿਹੜੀ ਇਹ ਘਾਟਾ ਮੈਨੂੰ ਇਹੋ ਜਿਹਾ ਜਿਹੜਾ ਕਦੀ ਵੀ ਪੂਰਾ ਹੋਣ ਵਾਲਾ ਨਹੀਂ, ਕਿਉਂਕਿ ਸਾਨੂੰ ਬੜੀਆਂ ਆਸਾਂ ਵੀ ਇੱਦਾਂ ਬੱਚਿਆਂ 'ਤੇ ਹੁੰਦੀਆਂ ਕਿ ਜਦੋਂ ਬੱਚਾ ਸਾਡਾ ਸਾਥ ਛੱਡ ਕੇ ਉਹ ਪਰਮਾਤਮਾ ਲੈ ਜਾਂਦਾ ਅਤੇ ਸਵਾਏ ਦੁੱਖ ਤੋਂ ਕੁਝ ਵੀ ਨਹੀਂ ਕਦੇ ਪੱਲੇ ਰਹਿ ਜਾਂਦਾ, ਸਿਰਫ ਦੁੱਖ ਹੀ ਦੁੱਖ ਹੁੰਦਾ। ਕੀ ਸੁਪਨਾ ਸੀ ਬੱਚੇ ਦਾ ਅੱਗੇ ਕਰਨ ਦਾ, ਜਿਵੇਂ ਬਾਹਰ ਗਿਆ ਸੀ ਪੜ੍ਹਾਈ ਕਰਨ ਵੀ ਗਿਆ ਸੀ ਬਾਹਰ, ਕੀ ਸੁਪਨਾ ਸੀ ਅੱਗੇ ਬਣਾਉਣ ਦਾ? ਦੇਖੋ ਹਰ ਇੱਕ ਮਾਂ ਪਿਓ ਦਾ ਸੁਪਨਾ ਜਿਹੜਾ ਉਹੀ ਆ ਸਾਡਾ ਸੁਪਨਾ ਕਿ ਜਿਹੜੇ ਬੱਚੇ ਆ ਉਹ ਪੜ੍ਹ ਲਿਖ ਕੇ ਆਪਣੀ ਜ਼ਿੰਦਗੀ ਜਿਹੜੀ ਆ ਚੰਗੀ ਗੁਜ਼ਾਰਨ, ਖੁਸ਼ੀਆਂ ਭਰੀ ਜ਼ਿੰਦਗੀ ਗੁਜ਼ਾਰਨ। ਸਾਡਾ ਵੀ ਬਸ ਮੇਨ ਮਕਸਦ ਇਹੀ ਸੀ ਕਿ ਬੱਚੇ ਆਪਣਾ ਜਿਹੜੀ ਲਾਈਫ ਆ ਉਹ ਚੰਗੀ ਗੁਜ਼ਾਰਨ, ਪੜ੍ਹ ਲਿਖ ਕੇ ਚੰਗੀ ਆਪਣਾ ਜੀਵਨ ਬਤੀਤ ਕਰਨ। ਇਸ ਤੋਂ ਬਾਅਦ ਤਾਂ ਕੁਛ ਵੀ ਨਹੀਂ ਆ, ਰੋਟੀ ਜਿਹੜੀ ਆ ਇੱਥੇ ਦਿਹਾੜੀ ਲਾ ਕੇ ਵੀ ਖਾ ਸਕਦੇ, ਉੱਥੇ ਬੱਚੇ ਖਾ ਸਕਦੇ ਨੇ, ਬੇਰੁਜ਼ਗਾਰੀ ਕਰਕੇ ਬੱਚੇ ਉੱਥੇ ਭੱਜਦੇ ਨੇ ਸਾਰੇ। ਆਮ ਜਿਹੜੇ ਲੋਕ ਬੱਚੇ ਜਾ ਰਹੇ ਆ ਸਿਰੇ ਨਿਰੀ ਪੜ੍ਹਾਈ ਨਹੀਂ ਕਰਨ ਜਾਂਦੇ, ਆਪਣੀ ਰੋਜ਼ੀ ਰੋਟੀ ਕਮਾਉਣ ਜਾਂਦੇ ਆ, ਬੇਰੁਜ਼ਗਾਰੀ ਕਰਕੇ ਉੱਥੇ ਇੱਥੋਂ ਦੌੜ ਜਾਂਦੇ ਨੇ, ਕਿਉਂਕਿ ਬੱਚਿਆਂ ਨੂੰ ਇੱਥੇ ਕੰਮ ਨਹੀਂ ਮਿਲ ਰਿਹਾ, ਨਾ ਨੌਕਰੀਆਂ ਮਿਲ ਰਹੀਆਂ, ਉਹਦੇ ਕਰਕੇ ਬੱਚੇ ਉੱਥੇ ਗਏ ਨੇ। ਮੇਰਾ ਬੱਚਾ ਵੀ ਇਸੇ ਉਹਨਾਂ ਦੇ ਨਾਲ ਹੀ ਗਿਆ ਆਪਣੀ ਪੜ੍ਹਾਈ ਵਾਸਤੇ। ਬੇਰੁਜ਼ਗਾਰੀ ਜਿਵੇਂ ਤੁਸੀਂ ਦੱਸਿਆ ਵੀ ਬੱਚੇ ਦਾ ਸ਼ੁਰੂ ਤੋਂ ਸੁਪਨਾ ਸੀ ਬਾਹਰ ਜਾਣਾ, ਕਿ ਜਾਂ ਇੱਥੇ ਉਹਨੂੰ ਕੋਈ ਨੌਕਰੀ ਵਗੈਰਾ ਉਹਦੀ ਕਾਬਲੀਅਤ ਦੇ ਬਰਾਬਰ? ਬੱਚੇ ਨੇ ਪਲੱਸ ਟੂ ਕੀਤੀ ਮੈਡੀਕਲ ਦੇ ਵਿੱਚ, ਇੱਕ ਸਾਲ ਉਹ ਇੱਥੇ ਰਿਹਾ ਵੀ ਚਲੋ ਪਹਿਲਾਂ ਨੌਕਰੀ ਦੀ ਭਾਲ ਵਿੱਚ ਹੀ ਰਿਹਾ, ਜਦੋਂ ਕਿ ਪਤਾ ਲੱਗਾ ਵੀ ਨੌਕਰੀ ਦਾ ਕੋਈ ਚਾਂਸ ਨਹੀਂ ਬਣਦਾ, ਅਤੇ ਫਿਰ ਉਹਨੇ ਉੱਧਰ ਦੀ ਬਾਹਰ ਦੀ ਫਾਈਲ ਲਾ ਲਈ ਕਿ ਚਲੋ ਉੱਥੇ ਜਾ ਕੇ ਪੜ੍ਹ ਕੇ ਮਿਹਨਤ ਕਰ ਲਾਂਗੇ ਤਾਂ ਆਪਣੀ ਜ਼ਿੰਦਗੀ ਬਣਾ ਲਾਂਗੇ। ਆਖਰੀ ਵਾਰੀ ਬਸ ਤੰਦਰੁਸਤੀ ਜਿਹੜੀ ਹੈ, ਖੁਸ਼ੀ ਖੁਸ਼ੀ ਗੱਲਾਂ ਹੁੰਦੀਆਂ ਰਹੀਆਂ, ਪਹਿਲਾਂ ਰੋਜ਼ ਦੀ ਤਰ੍ਹਾਂ ਗੱਲਾਂ ਹੁੰਦੀਆਂ। ਐਤਵਾਰ ਸਾਡੇ ਨਾਲ ਗੱਲ ਹੋਈ ਸੀ, ਮਤਲਬ 10 ਦਸੰਬਰ ਨੂੰ, ਬੜੇ ਆਪਣੀ ਮੰਮੀ ਨਾਲ ਮੇਰੇ ਨਾਲ ਵੀ ਗੱਲਾਂ ਕੀਤੀਆਂ, ਉਹਨਾਂ ਬੜੇ ਖੁਸ਼ੀ ਭਰੇ ਮਾਹੌਲ ਵਿੱਚ ਸੀਗਾ, ਉਹ ਬੜਾ ਖੁਸ਼ ਸੀ ਅਤੇ ਆਪਣੇ ਕੰਮ ਤੋਂ ਵੀ ਸੰਤੁਸ਼ਟ ਸੀ, ਆਪਣੇ ਉੱਥੇ ਜਿਹੜਾ ਜੀਵਨ ਗੁਜ਼ਾਰਦਾ ਪਿਆ ਸੀ ਉਹਦੇ ਨਾਲ ਵੀ ਸੰਤੁਸ਼ਟ ਸੀ। ਅਚਾਨਕ ਮਤਲਬ ਜਿਹੜਾ ਇਹ ਪਰਮਾਤਮਾ ਨੇ ਉਹਦੇ ਉੱਤੇ ਜਿਹੜਾ ਇਹੋ ਜਿਹਾ ਕੰਮ ਕਰ ਛੱਡਿਆ ਕਿ ਉਹ ਸਾਡੇ ਕੋਲੋਂ, ਸਾਨੂੰ ਸ਼ਾਮ ਨੂੰ 5 ਵਜੇ ਫੋਨ ਆਇਆ ਅਤੇ ਇਸੇ ਤਰ੍ਹਾਂ ਪੂਰਾ ਹੋ ਗਿਆ, ਉੱਥੇ ਬਾਹਰ ਚੋਟ ਲੱਗ ਗਈ ਹੈ। ਅਤੇ ਉਸ ਤੋਂ ਬਾਅਦ ਸਾਡੀ ਤਾਂ ਰਿਸ਼ਤੇਦਾਰੀ, ਮੈਂ ਅਸੀਂ ਤਾਂ ਵੇਖਿਆ ਦਾ ਵੀ ਨਹੀਂ ਵਿਚਾਰਾ, ਜੇ ਰਿਸ਼ਤੇਦਾਰੀ ਸਾਨੂੰ ਸਾਲ ਹੀ ਹੋ ਜਾਣਾ, 28 ਜਨਵਰੀ ਨੂੰ ਵਿਆਹ ਹੋਇਆ ਵੱਡੇ ਲੜਕੇ ਦਾ,
उस तो बाद मिल गए लग पे सू खो चा ही बड़ा भी आएगा तो अं मिलेंगे गिलेंगे हाडे को आएगा वो हड्डिया सारिया खुशियां बेच दिन चीज है हाँ जी यूके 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 हाँ जी पता 15 तरीक फोन आया ही हाई कमीशन का उतों यूके तो उन्होंने दसिया भी इदा बच्चे की डैथ हो गई लगभग 3 साल हो गया 2020 गया ही तो जो 2023 वाक्य जोड़ा हो गया परिवारिक 2024 आना ही जी बड़िया आसा लाई दी ही बड़े चा ही मन में विह करना ही वह तो सारे परिवार के चा जोड़े अधूरे रह गए दुखों का पहाड़ ही टुट गया परिवार के उ यही कारण है जी ये हिंदुस्तान के साथ बेरोजगारी करके ही सारे देश के जो नौजवान है बाहर जा रहे हैं जेकर इतने रुजगार चंगा बच्चों मिले तो बाहर जाने की लड़ ही ना पवे तो सरकार चाहिए कि जेकर रुजगार बच्चों इधर ही मिलन तो बच्चे इधर ही काम कर बाहर जाने की लड़ ना पवे तो माँ प्यो ये दुखों के ना गुजरना पवे ये हादसे ना वापरन तो माँ प्यो के उदा दुखों के पहाड़ जो ना डिगन नहीं ये दो भरा ही हाँ मंगलवार को डैथ हुई है 12 तरीक न 10 तरीक ऐतवार लास्ट गल हुई है हाँ हाँ खुशी बिल्कुल कोई उदा की गल नहीं ये तो अचनचेत कोई हादसा हो गया बड़ा खुशी अपने इतने भी जो काम कर रहे उस भी खुशी साढ़े बड़िया खुल के गल हस के की उन्हें 24 आन दिन तैयारियां ही उदिया गल बात करता है भी मैं आवागा हूँ इस तरह करा ब्याह करना ही तो सब कुछ बिचे रह गया परेशानी तो कोई नहीं आई उधर क्रिसमस दी छुट्टियां करके थोड़ा लेट हो गया बाकी परेशानी कोई नहीं आई उधर मुंडे नाल दे सीगे उन्होंने बड़ी दौड़ भज करके बड़ी मेहनत की है उन्होंने बड़ा साथ दिता उन्होंने भेजन के बड़ी मदद की है इधरों भी सरकार पंजाब सरकार ने भी बड़ी मदद की है खास करके साढ़े रमन बैल जी गुरदासपुर वाले इन्होंने मंत्री लाल चंद कटारू चक जी उन्होंने बड़ा साथ दिता यूके इंग्लैंड गया ही तो 25 साल लगभग उम्र से मुंडे की।